इंपॉर्टेंट क्वेश्चन है फर्स्ट काउंसलिंग विच जेड़े स्टूडेंट पार्टिसिपेट करते हैं उन्हें सारियां नू कॉलेज मिल जाता है या नहीं। आंसर इज डायरेक्ट आंसर इज नो नेवर इवन नो नहीं नेवर नेवर कारण की है ये समझ लेना जरूरी है। अच्छा सब तो मोस्ट साइंटिफिक या मोस्ट जो बेस्ट एडजस्टमेंट जो होंगी है वो थर्ड काउंसलिंग विच होंगी है। थर्ड काउंसलिंग पिछली बार ओपन नहीं हुई लेकिन थर्ड काउंसलिंग विच यूनिवर्सिटी ने ये अलाउ कर दिता सी कि जिन्हां बच्चों ने एडमिशन सॉरी एंट्रेंस टेस्ट दिता है कॉलेज मैरिट वाइज उन्होंने एनरोल कर सकता है थर्ड। उस तो पहला टेंशन बनी रहती है पहला की हुंदा है ये इसका उत्तर जान लिए जिहड़ा तुसी क्वेश्चन किया है जां दूजी ते तीजी काउंसलिंग च होना की है। कॉलेजेस ने साडे कोल कॉलेज साडे कोल तीन तरह के है गवर्नमेंट एडड ते प्राइवेट। गवर्नमेंट किसी भी तरह की कोई रजिस्ट्रेशन नहीं करता इधर मैं पॉइंट लिखे है रजिस्ट्रेशन की है कि नॉर्मली कॉलेज 5 to 5,000 नॉर्मली लैके कह देंगे हैं कि तुम साढ़े को रिजर्व हो गए ताड़ी सीट रिजर्व कर ली है और तुहानू जिहड़ी है वो फॉर्मैलिटी है करनी पैनी वो करवा लो पर अजिहा आपस च एक हौसला देने वाली गल है। ये ज़्यादा जिहड़ा बेनीफिट है वो असल विच कॉलेज का हुंदा है क्योंकि अजिहे हुण सूचनावां आ रही हैं कि कई कॉलेजां ने 100% सीट्स फिल कर लईआं और उन्हां को कैंडीडेट वाधू ने ते जे वो काउंसलिंग दे विच्चों बच्चे आ जांदे हैं ते उन्हूं 100 उन्हूं ना नहीं कर सकते इसलिए ये एक तरह नाल उन्होंने हुण ना करन लग पए ने कि असीं साडे को सीट नहीं है। सो इन्होंने रजिस्ट्रेशन ऑलरेडी कीतियां हुई हैं वो ये समझते हैं कि साड़ी जिथे रजिस्ट्रेशन होगी उत्थे ही सीट मिल जाएगी और वो कॉलेज जिन्होंने बच्चे जिन्होंने रजिस्ट्रेशन करवाई है वो सिर्फ सिंगल वन चॉइस फिल कराते हैं उन्हों का ही कॉलेज ठीक। तो दूसरा वो मोस्टली ये जिहड़े कॉलेज प्राइवेट होंगे ने एडड कॉलेज भी रजिस्ट्रेशन करते हैं लेकिन वो इन्नी ज़्यादा इस पर फोकस नहीं करते। गवर्नमेंट कॉलेज शायद कोई नहीं रजिस्ट्रेशन करता। हुण ये रजिस्ट्रेशन जो हुई है लोकल जिहड़े बच्चे इंट्रस्टड हैं जिस कॉलेज विच उत्थे जांदे ने जां एजेंट सिस्टम हुंदा है जां जिहड़े एजेंट रखे हुंदे ने एडमिशन एक इंचार्ज रख्या हुंदा है एडमिशन इंचार्ज सब तो ज़्यादा कदर उसकी हुंदी है कॉलेज विच क्योंकि वह अर्निंग का सोर्स बनता है ये सच भी है। तो वो लोकल लिंक विचों बच्चों नू लै आंदा है तो वह इस तरह एनरोलमेंट करवा के उन्हां दी रजिस्ट्रेशन करवा के उन्हां दी एडमिशन नू फाइनल समझ लिया जाता है तो एक भरी जाती है लेकिन अजिहा नहीं है। गुरु नानक देव यूनिवर्सिटी ने पिछली बार भी एडमिशन होने तो बाद पंजाबी यूनिवर्सिटी तो पंजाब यूनिवर्सिटी नू लैटर इशू किया जिद उन्हां दी यूनिवर्सिटी होए एनरोल्ड काउंसलिंग के जरिए बच्चों की लिस्ट सी तो क्या कि वेरीफाई कर लिया जाए। ये राम जानता है कि वो वेरीफाई हुंदा है या नहीं हुंदा है। नॉर्मली कोई डिस्टरबेंस नहीं हुंदी क्योंकि कारण यह है कि वेरीफिकेशन डॉक्यूमेंट जो करने हुन सारी जिम्मेवारी कॉलेज नू दित्ती गई है। यूनिवर्सिटी मोस्टली ओरिजिनल डॉक्यूमेंट भी नहीं मंगती उन्होंने केसिस च मंगती है ओरिजिनल डॉक्यूमेंट जो उन्होंने यूनिवर्सिटी का बच्चा नहीं पढ़िया हुंदा दूसरी यूनिवर्सिटी या आउट ऑफ स्टेट हुंदा है तो मोस्टली हुण ओरिजिनल सर्टिफिकेट यूनिवर्सिटी नहीं जाते इस बारे वक्रे वीडियो दस दाँगा। हुण ये रजिस्ट्रेशन का एक आस्पैक्ट हो गया कि वह बच्चे उत्थे फिक्स होए होंगे समझते हैं पर जोड़े फिक्स होए होंगे ने फस्ट चॉइस फिल करते हैं जरूरी नहीं सब का रैंक अच्छा हो रैंक पुअर वाले भी होंगे उन्होंने सारियां उ नहीं मिलती। नॉर्मली जे परसेंटेज विच देखना हो मान लो 22,000 सीटा ने 22,000 मान लो 22,000 सीट्स ने ओके 22,000 के पिछली बार लगभग 12 वाधू दस रहा हाँ 11 तो प्लस सीट कुछ एक 12,000 मान लो कैंडीडेट से 12,000 कैंडीडेट विचों लगभग 70% बच्चों 80% बच्चों सीट अलॉट होंगी है उन्होंने मुताबक। अच्छा जेडे 70-80% मान लो 80% बच्चों इन्हों सीट अलॉट हुई है उन्होंने जिन्होंने सीट अलॉट हो गई है
ਉਹਨਾਂ ਨੂੰ ਫਸਟ ਕਈ ਵਾਰੀ ਸਬਜੈਕਟ ਕੰਬੀਨੇਸ਼ਨ ਨਹੀਂ ਮਿਲਦਾ, ਫਸਟ ਸਬਜੈਕਟ ਕੰਬੀਨੇਸ਼ਨ ਜਿਹੜਾ ਜੋਬ ਲਈ ਤੁਹਾਡਾ ਮੈਕਸੀਮਮ ਸੂਟੇਬਲ, ਜਿਸ ਲਈ ਐਡੀਸ਼ਨਲ ਨਹੀਂ ਕਰਨੇ ਪੈਣੇ, ਜਿਸ ਲਈ ਤੁਹਾਨੂੰ ਕੋਈ ਟਾਈਮ ਵੇਸਟ ਨਹੀਂ ਕਰਨਾ ਪੈਣਾ, ਸਿੱਧਾ ਤੁਸੀਂ ਟੈਟ ਦੇ ਕੇ ਗਵਰਨਮੈਂਟ ਜੋਬ ਲਈ ਫਾਈਟ ਕਰ ਸਕਦੇ ਹੋ। ਉਹਨਾਂ 'ਚੋਂ ਇਹਨਾਂ 80 'ਚੋਂ ਇੱਕ ਤਾਂ 20 ਤੋਂ 30% ਨੂੰ ਪਹਿਲੀ ਕੌਂਸਲਿੰਗ 'ਚ ਅਲਾਟ ਨਹੀਂ ਹੋਈ। ਦੂਸਰਾ ਕਿ ਕਈਆਂ ਨੂੰ ਡਿਸਟੈਂਸ ਇੰਨੀ ਦੂਰ ਮਿਲ ਗਿਆ, ਔਰ ਅਸੀਂ ਜਾਣਦੇ ਹਾਂ ਕਿ ਲਾਰਜਲੀ ਸਾਡੇ ਵਿੱਚ ਗਰਲਸ ਫੀਮੇਲ ਕੈਂਡੀਡੇਟ ਨੇ, ਔਰ ਫੀਮੇਲ ਕੈਂਡੀਡੇਟ ਪੈਸਾ ਨੇੜੇ ਖਰਚ ਜ਼ਿਆਦਾ ਕਰਦੇ ਨੇ, ਦੂਰ ਨਹੀਂ ਜਾਂਦੇ। ਸੋ ਹੁਣ ਕੀ ਹੈ ਕਿ ਕਿਉਂਕਿ ਇਹਨਾਂ ਨੂੰ ਸਬਜੈਕਟ ਸੂਟੇਬਲ ਨਹੀਂ ਮਿਲਿਆ, ਮੇਜਰ ਸਬਜੈਕਟ, ਇਹਨਾਂ ਵਿੱਚੋਂ ਕਈ ਜੁਆਇਨ ਨਹੀਂ ਕਰਦੇ, ਇਹ ਡਿਸਟੈਂਸ ਕਰਕੇ ਕਈ ਜੁਆਇਨ ਨਹੀਂ ਕਰਦੇ। ਤੀਸਰਾ ਕਿ ਕਈਆਂ ਨੇ ਸਿਰਫ ਇੱਕ ਹੀ ਪ੍ਰੈਫਰੈਂਸ ਭਰੀ ਹੁੰਦੀ ਹੈ, ਮੈਂ ਗਵਰਨਮੈਂਟ ਕਾਲਜ ਜਾਣਾ, ਨਹੀਂ ਤਾਂ ਹੋਰ ਕਿਤੇ ਨਹੀਂ ਜਾਣਾ, ਅਤੇ ਉਹ ਸੀਟ ਅਲਾਟ ਫਸਟ ਕੌਂਸਲਿੰਗ ਕਰਕੇ ਨਹੀਂ ਹੁੰਦੀ। ਜੇ ਸਾਰੀਆਂ ਚੁਆਇਸ ਫਿਲ ਕਰਦੇ ਹਾਂ ਤਾਂ ਦੂਰ ਵਿੱਚ ਅਲਾਟਮੈਂਟ ਹੋ ਜਾਂਦੀ ਹੈ। ਦੈਟ ਇਜ਼ ਵਾਈ 30 ਤੋਂ 20 ਤੋਂ 30 ਵਿੱਚ ਤਾਂ ਅਲਾਟ ਨਹੀਂ ਹੁੰਦੀ। ਉਸ ਤੋਂ 20 ਤੋਂ 30 ਤੋਂ ਇਲਾਵਾ ਜਿਹੜੇ ਮਤਲਬ ਕੈਂਡੀਡੇਟ ਨੂੰ ਅਲਾਟਮੈਂਟ ਹੋਈ ਹੈ, ਉਹਦੇ ਵਿੱਚੋਂ ਵੀ 60 ਤੋਂ ਜ਼ਿਆਦਾ ਪਰਸੈਂਟ ਜੁਆਇਨ ਨਹੀਂ ਕਰਦੇ, ਰਿਪੋਰਟ ਨਹੀਂ ਕਰਦੇ, ਉਸ ਕਾਲਜ ਵਿੱਚ ਨਹੀਂ ਜਾਂਦੇ ਜਾਂ ਫੀਸ ਜਮ੍ਹਾਂ ਨਹੀਂ ਕਰਾਉਂਦੇ, ਵੈਰੀਫਿਕੇਸ਼ਨ ਨਹੀਂ ਕਰਾਉਂਦੇ। ਉਹਨਾਂ ਦਾ ਡਿਕਲੇਅਰ ਹੋ ਜਾਂਦਾ ਹੈ ਕਿ ਅਸੀਂ ਇਸ ਕਾਲਜ ਵਿੱਚ ਸੀਟ ਨਹੀਂ ਲੈਣੀ। ਉਹ ਜਿਹੜੇ ਬਚਦੇ ਹੈ ਬੱਚੇ, ਉਹ ਸੈਕਿੰਡ ਕੌਂਸਲਿੰਗ ਵਿੱਚ ਸਾਰੇ ਜਾਂਦੇ ਨੇ। ਤੁਹਾਨੂੰ ਮੈਂ ਓਰਿਜਨਲ ਉਹ ਪਿਛਲੇ ਸਾਲ ਦੀ, ਜੇ 11 12 ਦੇ ਕਰੀਬ ਬੱਚੇ ਸੀ, ਅਤੇ ਸੈਕਿੰਡ ਕੌਂਸਲਿੰਗ ਦੀ ਇਹ ਲਿਸਟ ਹੈ। ਸੋ ਸੈਕਿੰਡ ਕੌਂਸਲਿੰਗ ਵਿੱਚ ਇਹਨਾਂ ਨੇ ਫਸਟ ਕੌਂਸਲਿੰਗ ਵਿੱਚ ਸੀਟ ਨਹੀਂ ਮਿਲੀ ਜਾਂ ਇਹਨਾਂ ਨੂੰ ਸੈਟਿਸਫੈਕਸ਼ਨ ਨਹੀਂ ਮਿਲੀ ਅਤੇ ਇਹਨਾਂ ਨੇ ਰਿਪੋਰਟ ਨਹੀਂ ਕੀਤਾ, ਸੈਕਿੰਡ 'ਚ ਪਾਰਟੀਸਪੇਟ ਕਰ ਰਹੇ ਨੇ। ਇਹਨਾਂ ਤੋਂ ਹੋਰ ਵੀ ਬੱਚੇ ਇਲਾਵਾ ਨੇ, ਮੈਨੇਜਮੈਂਟ ਕੋਟਾ ਵਾਲੇ ਵੀ ਹੈ, ਹੋਰ ਜੋ ਵੇਟ ਕਰੇ, ਜਿਨ੍ਹਾਂ ਨੇ ਮੈਂ ਪਹਿਲਾਂ ਗੱਲ ਦੱਸੀ ਹੈ ਕਿ ਰਜਿਸਟ੍ਰੇਸ਼ਨ ਕਰਵਾਈ ਹੋਈ ਹੈ, ਉਹ ਪਾਰਟੀਸਪੇਟ ਹੀ ਨਹੀਂ ਕਰਦੇ। ਮੋਸਟਲੀ ਉਹ ਪੰਜਾਬੀ ਯੂਨੀਵਰਸਿਟੀ ਅਤੇ ਪੰਜਾਬ ਯੂਨੀਵਰਸਿਟੀ ਦੇ ਹੁੰਦੇ ਹਨ। ਹੁਣ ਇਹ ਸੈਕਿੰਡ ਕੌਂਸਲਿੰਗ ਵਾਲੇ ਜਿੰਨੇ ਬੱਚੇ ਹੋਣਗੇ, ਨੈਚੁਰਲੀ ਹੈ ਕਿ ਇਹਨਾਂ ਨੂੰ ਫਸਟ ਕੌਂਸਲਿੰਗ ਵਿੱਚ ਸੈਟਿਸਫੈਕਸ਼ਨ ਜਾਂ ਸੀਟ ਨਹੀਂ ਮਿਲੀ। ਇਹ ਕਿੰਨਾ ਹੈ ਨੰਬਰ ਆਫ, ਬਹੁਤ ਲੰਬਾ ਹੈ, ਇੱਧਰੋਂ ਕਰਕੇ ਮੈਂ ਜਾਣਾ ਹਾਂ, ਲਾਸਟ ਕੈਂਡੀਡੇਟ ਦੇਖਣ ਲੱਗੇ ਹਾਂ ਆਪਾਂ। ਏਰਾ ਇਹ 11,000 ਦੇ ਵਿੱਚੋਂ 5,829 ਨੇ, ਓਕੇ, ਬੱਚੇ 6,000 ਦੇ ਕਰੀਬ ਮੰਨ ਲਓ। ਜੇ 11-12 ਸੀ, ਮੰਨ ਲਓ ਇਹ ਸਾਡੇ ਕੋਲ 11,000 ਬੱਚੇ, 12,000 ਚਲੋ ਲਾ ਲੈਂਦੇ ਹਾਂ, ਪਿਛਲੀ ਵਾਰ 12,000 ਬੱਚੇ ਸੀ, ਔਰ ਇਹਨਾਂ ਦੇ ਵਿੱਚੋਂ ਇਹ ਮੋਟਾ ਮੋਟਾ ਕਿ 6,000 ਬੱਚੇ ਸੈਕਿੰਡ 'ਚ ਪਾਰਟੀਸਪੇਟ ਕਰ ਰਹੇ ਨੇ। ਇਟ ਮੀਨਸ 50% ਲਗਭਗ ਸਟੂਡੈਂਟਸ ਜਿਹੜੇ ਨੇ ਪਹਿਲੀ ਕੌਂਸਲਿੰਗ 'ਚ ਜਾਂਦੇ ਨੇ ਜਾਂ ਇਸ ਤੋਂ ਘੱਟ ਜਾਂਦੇ ਨੇ, ਕਿਉਂਕਿ ਇਹਨਾਂ ਵਿੱਚ ਇਹ ਡਾਟਾ ਹੈ ਜਿਹੜੇ ਨਹੀਂ ਗਏ, ਹੈ ਨਾ, 6,000 ਜਿਹੜੇ ਫਸਟ ਕੌਂਸਲਿੰਗ 'ਚ ਨਹੀਂ ਗਏ, ਦੂਸਰੀ 'ਚ ਗਏ ਹੈ। ਇਹਨਾਂ ਵਿੱਚ ਹੋਰ ਵੀ ਨੇ ਜਿਹੜੇ ਥਰਡ ਦੀ ਵੇਸਟ ਓਪਨ ਦੀ ਅਤੇ ਉਸ ਤਰ੍ਹਾਂ ਕਰ ਰਹੇ ਸੀ ਕਿ ਸਾਡੀ ਕਾਲਜ ਨਾਲ ਗੱਲ ਹੋਈ ਹੋਈ ਹੈ, ਰਜਿਸਟ੍ਰੇਸ਼ਨ ਹੋਈ ਹੈ। ਸੋ 50% ਤੋਂ ਮੇਰੇ ਮੁਤਾਬਕ 30 ਤੋਂ 40% ਫਸਟ ਕੌਂਸਲਿੰਗ ਵਿੱਚ ਜੁਆਇਨ, ਵੈਸੇ ਇਸ ਤੋਂ ਵੀ ਘੱਟ ਕਾਲਜ ਕਰਦੇ ਨੇ। ਇਸ ਵਾਰ ਸਖਤੀ ਜ਼ਿਆਦਾ ਹੈ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਕੌਂਸਲਿੰਗ ਦੇ ਜ਼ਰੀਏ ਜਾਏਗਾ ਉਸੇ ਨੂੰ ਜਿਹੜੀ ਹੈ ਐਡਮਿਸ਼ਨ ਮਿਲੇਗੀ। ਇਹ ਜਿਹੜੀ ਗੱਲ ਮੈਂ ਸ਼ੁਰੂ ਵਿੱਚ ਜ਼ਿਆਦਾ ਜ਼ੋਰ ਦੇ ਕੇ ਕਿਉਂ ਕਰਕੇ ਆਇਆ ਸੀ, ਕਿਉਂਕਿ ਜਿਹੜੀ ਰਜਿਸਟ੍ਰੇਸ਼ਨ ਆਲਰੇਡੀ ਡੀਸੈਂਟਰਲਾਈਜ਼ ਕਮ ਕਾਲਜ ਲੈਵਲ 'ਤੇ ਹੁੰਦਾ ਹੈ, ਉਸਨੂੰ ਡਿਸਕਰੇਜ ਕੀਤਾ ਜਾ ਸਕਦਾ ਹੈ। ਜਿਹੜਾ ਬੱਚਾ ਕੌਂਸਲਿੰਗ ਦੇ ਜ਼ਰੀਏ ਯੂਨੀਵਰਸਿਟੀ ਵੱਲੋਂ ਅਲਾਟ ਕੀਤਾ ਜਾਏਗਾ ਉਸੇ ਨੂੰ ਹੀ ਐਂਟਰਟੇਨ ਕੀਤਾ ਜਾਏਗਾ, ਪਰ ਕਿਉਂਕਿ ਯੂਨੀਵਰਸਿਟੀ ਦਾ ਬੋਝ ਵੱਧਦਾ ਹੈ ਜੋ ਵੈਰੀਫਿਕੇਸ਼ਨ ਕਰਦੀ ਹੈ, ਨੋਰਮਲੀ ਇਹ ਨਹੀਂ ਹੁੰਦੀ, ਇਸ ਲਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ। ਦੂਸਰੀ ਕੌਂਸਲਿੰਗ ਵਿੱਚ ਵੀ ਅਜਿਹਾ ਨਹੀਂ ਹੁੰਦਾ ਕਿ ਸਭ ਨੂੰ ਜੋ ਹੈ ਮਿਲ ਜਾਂਦੀ ਹੈ। ਦੂਸਰੀ ਕੌਂਸਲਿੰਗ ਵਿੱਚ ਵੀ ਸਬਜੈਕਟ ਜਿਹੜੀ ਹੈ ਮੇਜਰ ਕੰਮ ਹੈ, ਸਬਜੈਕਟ ਜਾਂ ਕਾਲਜ ਜਾਂ ਡਿਸਟੈਂਸ, ਉਹ ਕੰਮ ਦਾ ਨਹੀਂ ਮਿਲਦਾ, ਦੂਰ ਦਾ ਮਿਲਦਾ ਹੈ, ਫੀਸ ਜ਼ਿਆਦਾ ਹੁੰਦੀ ਹੈ, ਕੁਛ ਇਸ ਤਰ੍ਹਾਂ ਦਾ ਪੰਗਾ ਹੁੰਦਾ, ਡਿਸਸੈਟਿਸਫੈਕਸ਼ਨ ਲਾਰਜਲੀ ਲਾਸਟ 'ਤੇ ਯੂਨੀਵਰਸਿਟੀ ਇਹ ਕਹਿ ਦਿੰਦੀ ਹੈ। ਜਿਹੜੇ ਸਭ ਤੋਂ ਵੱਧ ਤਸੱਲੀ ਵਾਲੇ ਸੈਂਟੈਂਸ ਹੁਣ ਬੋਲਣ ਲੱਗਾ ਹੈ, ਯੂਨੀਵਰਸਿਟੀ ਇਹ ਲੈਟਰ ਇਸ਼ੂ ਕਰ ਦਿੰਦੀ ਹੈ ਕਿ ਜਿਹੜੇ ਬੱਚਿਆਂ ਨੇ ਬੀਐਡ ਐਂਟਰੈਂਸ ਟੈਸਟ ਪਾਸ ਕੀਤਾ ਹੈ, ਕੰਡੀਸ਼ਨ ਫੁਲਫਿਲ ਕਰਦੀ ਹੈ, ਉਹਨਾਂ ਨੂੰ ਕਾਲਜ ਲੈਵਲ 'ਤੇ ਮੈਰਿਟ ਬਣਾ ਕੇ ਕਾਲਜ ਐਡਮਿਸ਼ਨ ਦੇ ਸਕਦਾ ਹੈ, ਔਰ ਕਾਲਜ ਸੀਟਾਂ ਨੂੰ ਸਬਜੈਕਟ ਕੰਬੀਨੇਸ਼ਨ ਮੇਜਰ ਨੂੰ ਉਸ ਵਕਤ ਵਧਾ ਘਟਾ ਵੀ ਲੈਂਦਾ ਹੈ ਅਤੇ ਵਧਾ ਘਟਾ ਸਕਦਾ ਵੀ ਹੈ। ਸੋ ਉੱਥੇ ਮੈਕਸੀਮਮ ਐਡਜਸਟਮੈਂਟ ਹੁੰਦੀ ਹੈ, ਕਿਉਂਕਿ ਕਾਲਜ ਐਡਮਿਸ਼ਨ ਕਰਨਾ ਚਾਹੁੰਦਾ ਹੈ, ਤੁਸੀਂ ਸਬਜੈਕਟ ਚਾਹੁੰਦੇ ਹੋ, ਦੋਨੋਂ ਕੰਪਰੋਮਾਈਜ਼ ਕਰ ਲੈਂਦੇ ਹਨ ਅਤੇ ਯੂਨੀਵਰਸਿਟੀ ਨੂੰ ਫੀਸ ਜਾਣੀ ਹੁੰਦੀ ਹੈ, ਸਾਰੇ ਮਿਲ ਕੇ ਉੱਥੇ ਕੰਮ ਕਰਦੇ ਨੇ, ਬਹੁਤ ਜ਼ਿਆਦਾ ਕੋਪਰੇਸ਼ਨ, ਇੰਨੀ ਕੋਪਰੇਸ਼ਨ, ਇਤਨੀ ਕੋਪਰੇਸ਼ਨ ਮੈਨੇ ਕਭੀ ਨਹੀਂ ਦੇਖੀ, ਸਿਸਟਮ ਇਤਨਾ ਕੋਪਰੇਟਿਵ ਸਿਸਟਮ, ਵਾਹ ਵੀ ਵਾਹ। ਸੋ ਮੈਕਸੀਮਮ ਐਡਜਸਟਮੈਂਟ ਤੁਹਾਡੀ ਥਰਡ ਕੌਂਸਲਿੰਗ ਵਿੱਚ ਹੋਣੀ ਹੈ, ਸੈਟਿਸਫੈਕਸ਼ਨ ਹੋਣੀ ਹੈ, ਤਸੱਲੀ ਰੱਖੋ। ਮੈਂ ਸ਼ੁਰੂ ਤੋਂ ਇੱਕ ਗੱਲ ਕਹਿੰਦਾ ਸੀ ਵੀ ਐਡ ਐਂਟਰਸ ਟੈਸਟ ਦੇ ਦਿਓ, ਮਾਰਕਸ ਅੱਛੇ ਜਿਹਨਾਂ ਦੇ ਆ ਗਏ ਨੇ ਉਹਨਾਂ ਨੂੰ ਇਸੇ ਤਰ੍ਹਾਂ ਮਿਲ ਜਾਣੀ ਹੈ, ਜਿਹੜੇ ਪਿੱਛੇ ਨੇ ਉਹਨਾਂ ਦੀ ਥਰਡ ਕੌਂਸਲਿੰਗ ਵਿੱਚ ਸਭ ਨੂੰ ਸਭ ਕੁਛ ਲਗਭਗ
सब कुछ नहीं मिलता हुंदा, कदे भी 100% नहीं मिलता हुंदा, हाँ कदे भी नहीं मिलता हुंदा, लगभग ही मिलता हुंदा है। तो उदेश बहुत खुश हो जाना चाहिए है, जिनी मेहनत असी की है, थर्ड काउंसलिंग हो जाएगा। थैंक यू।